ਇੰਡੀਆ ਦਾ ਹਰ ਫੈਸਟੀਵਲ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ ਅਤੇ ਉੱਥੇ ਹਰ ਫੈਸਟੀਵਲ ਦੀ ਆਪਣੀ ਇੱਕ ਮਹੱਤਤਾ ਹੁੰਦੀ ਹੈ ਅਤੇ ਅੱਜ ਮੈਂ ਗੱਲ ਕਰਨ ਜਾ ਰਹੀ ਕਰਵਾ ਚੌਥ ਫੈਸਟੀਵਲ ਦੀ ਜਿਸ ਨੂੰ ਸੈਲੀਬ੍ਰੇਟ ਕੀਤਾ ਇੰਡੀਆ ਦੀ ਸਾਰੀ ਵਿਮੈਨ ਨੇ ਅਤੇ ਉੱਥੇ ਬਾਲੀਵੁੱਡ ਸਿਲੈਬਸ ਦੇ ਬਾਰੇ ਅਸੀਂ ਅੱਜ ਗੱਲ ਕਰਾਂਗੇ ਜਿਨ੍ਹਾਂ ਦਾ ਇਸ ਸਾਲ ਪਹਿਲਾ ਕਰਵਾ ਚੌਥ ਸੀ। ਸੋ ਸ਼ੁਰੂਆਤ ਕਰਦੇ ਦੀ ਲਵ ਬਰਡਸ ਆਫ ਬਾਲੀਵੁੱਡ ਇੰਡਸਟਰੀ ਜਿਨ੍ਹਾਂ ਨੂੰ ਅਸੀਂ ਸਾਰੇ ਜਾਣਦੇ ਹਾਂ ਬਾਜੀਰਾਓ ਮਸਤਾਨੀ ਅਤੇ ਰਾਮਲੀਲਾ ਵਰਗੇ ਰੋਲਸ ਲਈ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਦੀ ਲਵ ਬਰਡਸ ਯਾਨੀ ਕਿ ਦੀਪਿਕਾ ਪਾਦੂਕੋਣ ਅਤੇ ਰਣਵੀਰ ਸਿੰਘ ਜਿਨ੍ਹਾਂ ਦਾ ਵਿਆਹ ਹੋਇਆ ਸੀ ਪਿਛਲੇ ਸਾਲ 14 ਨਵੰਬਰ ਨੂੰ ਅਤੇ ਉਹਨਾਂ ਨੇ ਸੀਕ੍ਰੈਟ ਵੈਡਿੰਗ ਕੀਤੀ ਸੀ ਇਟਲੀ ਦੇ ਲੇਕ ਕੋਮੋ ਦੇ ਸਾਈਡ ਤੇ ਅਤੇ ਉਹਦੇ ਇਸ ਵੈਡਿੰਗ ਦੇ ਕਾਫੀ ਜ਼ਿਆਦਾ ਚਰਚੇ ਸੀ ਜਿਨ੍ਹਾਂ ਨੇ ਇੰਡੀਆ ਵਾਪਸ ਆਉਣ ਤੋਂ ਬਾਅਦ 3 ਲੈਵਿਸ਼ ਰਿਸੈਪਸ਼ਨ ਪਾਰਟੀਜ਼ ਥਰੋ ਕੀਤੀਆਂ ਸੀ ਅਤੇ ਉੱਥੇ ਕਾਫੀ ਬਾਲੀਵੁੱਡ ਸਿਲੈਬਸ ਨੂੰ ਉੱਥੇ ਸਪੋਟ ਵੀ ਕੀਤਾ ਗਿਆ ਸੀ। ਅਤੇ ਹੁਣ ਅਸੀਂ ਅੱਗੇ ਵੱਧਦੇ ਹਾਂ ਅਤੇ ਗੱਲ ਕਰਦੇ ਹਾਂ ਦੇਸੀ ਗਰਲ ਅਤੇ ਉਹਨਾਂ ਦੇ ਵਿਦੇਸ਼ੀ ਹਸਬੈਂਡ ਦੇ ਬਾਰੇ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਪ੍ਰਿਯੰਕਾ ਚੋਪੜਾ ਐਂਡ ਨਿਕ ਜੋਨਸ ਦੇ ਬਾਰੇ ਅਤੇ ਮੈਂ ਤੁਹਾਨੂੰ ਦੱਸਦਾ ਕਿ ਨਿਕ ਜੋਨਸ ਪੋਪ ਸਟਾਰ ਨੇ ਅਤੇ ਉੱਥੇ ਇਹਨਾਂ ਦੋਨਾਂ ਦੀ ਕੈਮਿਸਟਰੀ ਨੂੰ ਲੋਕੀ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ ਅਤੇ ਇਹਨਾਂ ਦੋਨਾਂ ਦੀ ਗ੍ਰੈਂਡ ਵੈਡਿੰਗ ਹੋਈ ਸੀ ਉਦੈਪੁਰ ਦੇ ਇੱਕ ਪੈਲੇਸ ਦੇ ਵਿੱਚ ਜਿੱਥੇ ਇਹਨਾਂ ਦੋਨਾਂ ਨੇ ਹਿੰਦੂ ਅਤੇ ਕ੍ਰਿਸਚਨ ਵੈਡਿੰਗ ਕੀਤੀ ਸੀ ਅਤੇ ਲੋਕਾਂ ਨੇ ਇਹਨਾਂ ਦੋਨਾਂ ਦੇ ਕਪਲ ਨੂੰ ਬਹੁਤ ਜ਼ਿਆਦਾ ਅਡੋਰ ਕੀਤਾ ਸੀ। ਅਤੇ ਹੁਣ ਅਸੀਂ ਗੱਲ ਕਰਨ ਜਾ ਰਹੇ ਹਾਂ ਤੁਹਾਡੇ ਨਾਲ ਪੰਜਾਬੀ ਮੁੰਡੇ ਦੇ ਬਾਰੇ ਜੋ ਕਾਮੇਡੀਅਨ ਨੇ, ਐਕਟਰ ਵੀ ਨੇ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਕਪਿਲ ਸ਼ਰਮਾ ਦੇ ਬਾਰੇ ਜਿਨ੍ਹਾਂ ਨੇ ਪਿਛਲੇ ਸਾਲ ਵਿਆਹ ਕੀਤਾ ਸੀ ਗਿਨੀ ਦੇ ਨਾਲ ਅਤੇ ਉਹਨਾਂ ਨੇ ਵਿਆਹ ਕੀਤਾ ਸੀ ਜਲੰਧਰ ਸ਼ਹਿਰ ਦੇ ਵਿੱਚ ਜਿੱਥੇ ਉਹਨਾਂ ਨੇ ਗ੍ਰੈਂਡ ਰਿਸੈਪਸ਼ਨ ਪਾਰਟੀ ਥਰੋ ਕੀਤੀ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੁੰਬਈ ਜਾ ਕੇ ਵੀ ਰਿਸੈਪਸ਼ਨ ਪਾਰਟੀ ਥਰੋ ਕੀਤੀ ਸੀ। 12 ਦਸੰਬਰ 2018 ਦੇ ਵਿੱਚ ਇਹਨਾਂ ਦੋਨਾਂ ਦਾ ਵਿਆਹ ਹੋਇਆ ਸੀ ਅਤੇ ਹੁਣ ਇਹ ਕਪਲ ਬਹੁਤ ਜਲਦ ਪ੍ਰਾਊਡ ਪੇਰੈਂਟਸ ਬਣਨ ਵਾਲੇ ਨੇ ਅਤੇ ਇਹਨਾਂ ਦੇ ਘਰ ਬਹੁਤ ਜਲਦ 2 ਕਦਮ ਆਣ ਕੇ। ਪੰਜਾਬੀ ਇੰਡਸਟਰੀ ਦੇ ਸੁਰੀਲੀ ਆਵਾਜ਼ ਦੇ ਮਾਲਿਕ ਪੰਜਾਬੀ ਸਿੰਗਰ ਯੁਵਰਾਜ ਹੰਸ ਨੇ ਆਪਣਾ ਪਹਿਲਾ ਕਰਵਾ ਚੌਥ ਸੈਲੀਬ੍ਰੇਟ ਕੀਤਾ ਆਪਣੀ ਵਾਈਫ ਮਾਨਸੀ ਸ਼ਰਮਾ ਦੇ ਨਾਲ। ਇਹਨਾਂ ਦੋਨਾਂ ਨੂੰ ਸਪੋਟ ਕੀਤਾ ਗਿਆ ਇੱਕ ਦੂਜੇ ਦੇ ਹੱਥਾਂ ਤੇ ਮਹਿੰਦੀ ਲਾਉਂਦੇ ਹੋਏ ਜਿੱਥੇ ਮਾਨਸੀ ਨੇ ਯੁਵਰਾਜ ਦੇ ਹੱਥਾਂ ਤੇ ਲਿਖਿਆ ਮਾਨਸੀ ਤੇ ਯੁਵਰਾਜ। ਇਸ ਦੇ ਨਾਲ ਹੀ ਇਹਨਾਂ ਦੋਨਾਂ ਨੇ ਇੱਕ ਦੂਜੇ ਨਾਲ ਕੋਆਰਡੀਨੇਟ ਕਰਕੇ ਕੱਪੜੇ ਪਾਏ ਜਿੱਥੇ ਯੁਵਰਾਜ ਤੇ ਮਾਨਸੀ ਨੇ ਇੱਕ ਦੂਜੇ ਨੂੰ ਰਿੰਗਸ ਵੀ ਗਿਫਟ ਕੀਤੀਆਂ। ਪੰਜਾਬੀ ਇੰਡਸਟਰੀ ਦੇ ਬਾ ਕਮਾਲ ਮਿਊਜ਼ਿਕ ਕੰਪੋਜ਼ਰ ਬੀ ਪਰਾਗ ਨੇ ਵੀ ਆਪਣਾ ਪਹਿਲਾ ਕਰਵਾ ਚੌਥ ਸੈਲੀਬ੍ਰੇਟ ਕੀਤਾ ਆਪਣੀ ਵਾਈਫ ਮੀਰਾ ਦੇ ਨਾਲ। ਉੱਥੇ ਉਹਨਾਂ ਆਪਣੀ ਵਾਈਫ ਨੂੰ ਵਿਸ਼ ਕੀਤਾ ਇੱਕ ਫੋਟੋ ਸ਼ੇਅਰ ਕਰਦੇ ਹੋਏ ਇੰਸਟਾਗ੍ਰਾਮ ਹੈਂਡਲ ਤੇ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕੀਤੀ ਆਪਣੀ ਵਾਈਫ ਦੇ ਨਾਲ ਕਾਰ ਵਿੱਚ ਡਰਾਈਵ ਲੈਂਦੇ ਹੋਏ, ਜਿਸ ਤੋਂ ਸਾਫ਼ ਪਤਾ ਲੱਗ ਰਿਹਾ ਕਿ ਇਹਨਾਂ ਦੋਨਾਂ ਨੇ ਆਪਣੇ ਪਹਿਲੇ ਕਰਵਾ ਚੌਥ ਦੇ ਸਪੈਸ਼ਲ ਮੂਮੈਂਟਸ ਵੀ ਸ਼ੇਅਰ ਕੀਤੇ। ਇਹਨਾਂ ਦੋਨਾਂ ਦਾ ਵਿਆਹ ਹੋਇਆ ਸੀ 4 April 2019 ਦੇ ਵਿੱਚ ਜਿੱਥੇ ਇਹਨਾਂ ਨੇ ਬਹੁਤ ਵੱਡੀ ਰਿਸੈਪਸ਼ਨ ਪਾਰਟੀ ਥਰੋ ਕੀਤੀ ਸੀ ਜ਼ੀਰਕਪੁਰ ਦੇ ਵਿੱਚ ਅਤੇ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਬਹੁਤ ਸਾਰੇ ਪੰਜਾਬੀ ਆਰਟਿਸਟ ਵੀ ਮੌਜੂਦ ਸਨ। ਪੰਜਾਬੀ ਇੰਡਸਟਰੀ ਦੀ ਗੁਲਾਬੀ ਕੁਈਨ ਯਾਨੀ ਕਿ ਜੈਸਮਿਨ ਸੈਂਡਲਸ ਨੇ ਵੀ ਆਪਣਾ ਪਹਿਲਾ ਕਰਵਾ ਚੌਥ ਸੈਲੀਬ੍ਰੇਟ ਕੀਤਾ ਇੱਕ ਵੱਖਰੇ ਅੰਦਾਜ਼ ਦੇ ਵਿੱਚ ਅਤੇ ਉਹਨਾਂ ਨੇ ਇਹ ਕਰਵਾ ਚੌਥ ਰੱਖਿਆ ਆਪਣੇ ਫੈਨਸ ਲਈ ਜੋ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਅਤੇ ਇਸ ਕਰਵਾ ਚੌਥ ਆਪਣੀ ਮਹਿੰਦੀ ਅਤੇ ਆਪਣੇ ਸੂਟ ਨੂੰ ਫਲੌਂਟ ਕਰਦੇ ਹੋਏ ਨਜ਼ਰ ਆਏ ਇਹਨਾਂ ਇੰਸਟਾਗ੍ਰਾਮ ਪੋਸਟ ਅਤੇ ਸਟੋਰੀਜ਼ ਦੇ ਵਿੱਚ। ਨਾਲ ਗੱਲ ਕਰਨ ਜਾ ਰਹੀ ਹੈ ਬੰਗਾਲੀ ਐਕਟ੍ਰੈਸ ਤੇ TMC ਦੀ ਸੰਸਦ ਮੈਂਬਰ ਜਿਨ੍ਹਾਂ ਦਾ ਨਾਮ ਹੈ ਨੁਸਰਤ ਜਹਾਂ। ਨੁਸਰਤ ਜਹਾਂ ਨੇ ਵਿਆਹ ਕੀਤਾ ਬਿਜ਼ਨਸਮੈਨ ਨਿਖਿਲ ਜੈਨ ਦੇ ਨਾਲ ਤੇ ਆਪਣੇ ਵਿਆਹ ਤੋਂ ਬਾਅਦ ਉਹ ਕਾਫੀ ਜ਼ਿਆਦਾ ਕੰਟਰੋਵਰਸੀਜ਼ ਦੇ ਵਿੱਚ ਘਿਰ ਗਏ ਕਿਉਂਕਿ ਉਹਨਾਂ ਨੇ ਆਪਣੇ ਵਿਆਹ ਤੋਂ ਬਾਅਦ ਵੀ ਆਪਣਾ ਰਿਲੀਜਨ ਚੇਂਜ ਨਹੀਂ ਕੀਤਾ ਤੇ ਇਹ ਪਹਿਲਾ ਸਾਲ ਹੈ ਉਹਨਾਂ ਦੇ ਵਿਆਹ ਤੋਂ ਬਾਅਦ ਕਿ ਉਹ ਕਰਵਾ ਚੌਥ ਸੈਲੀਬ੍ਰੇਟ ਕਰ ਰਹੇ ਨੇ। ਇਹ ਬਾਲੀਵੁੱਡ ਸਿਲੈਬਸ ਦਾ ਪਹਿਲਾ ਕਰਵਾ ਚੌਥ ਬਹੁਤ ਜ਼ਿਆਦਾ ਸਪੈਸ਼ਲ ਸੀ ਪਰ ਉੱਥੇ ਅਸੀਂ ਜਾਣਨਾ ਚਾਹੁੰਦੇ ਕਿ ਇਸ ਕਰਵਾ ਚੌਥ ਤੁਸੀਂ ਕੀ ਸਪੈਸ਼ਲ ਕੀਤਾ। ਸੋ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਆਨਸਰਸ ਲਿਖ ਕੇ ਜ਼ਰੂਰ ਦੱਸੋ ਤੇ ਹੋ ਜਾਈ ਹੋਰ ਇੰਟਰਸਟਿੰਗ ਬਾਲੀਵੁੱਡ ਤੇ ਬਾਲੀਵੁੱਡ ਰਿਲੇਟਡ ਅਪਡੇਟਸ ਲਈ ਸਾਡੇ ਗੱਭਰੂ ਦੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨੋਟੀਫਿਕੇਸ਼ਨਸ ਦੇ ਲਈ ਨੀਚੇ ਦਿੱਤੇ ਬੈਲ ਆਈਕਨ ਨੂੰ ਕਲਿੱਕ ਕਰੋ ਤੇ ਨਿਊਜ਼ ਤੁਹਾਨੂੰ ਕਿਹੋ ਜਿਹੀ ਲੱਗੀ ਸਾਨੂੰ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਬਹੁਤ ਇੰਪੋਰਟੈਂਟ ਸੂਚਨਾ ਬਾਲੀਵੁੱਡ ਤੇ ਬਾਲੀਵੁੱਡ ਦੀਆਂ ਲੇਟੈਸਟ ਅਪਡੇਟਸ ਵਾਸਤੇ ਪੰਜਾਬ ਦਾ ਪਹਿਲਾ ਪਾਕਟ TV ਤੇ ਗੱਭਰੂ ਲਾਈਵ TV ਦੇਖਣ ਵਾਸਤੇ ਇਹ ਹੈ ਗੱਭਰੂ ਦੀ ਮੋਬਾਈਲ ਐਪ। ਹੁਣੇ ਇੰਸਟਾਲ ਕਰੋ ਗੱਭਰੂ ਐਪ, ਕਰ ਲਓ ਡਾਊਨਲੋਡ ਤੇ ਐਂਟਰਟੇਨਮੈਂਟ ਇੰਜੋਏ ਕਰੋ ਲਾਈਵ ਜਿੱਥੇ